अस्सलाम वालेकुम रहमतुल्लाह जी। दोस्तों की हाल चाल है, उम्मीद करने हैं सब ठीक ठाक होंगे। अल्लाह ताला सब ने अपने हिफ्ज़े मान च रखे। तो अज मैं गुजरात आया तो बड़ा इतने शौक किया। साढ़े बड़े प्यारे दोस्त ने तैमूर साहब, हाँ जी, उन्हों की रिहायशी गाह बैठे हाँ जी। तो दोस्तों का तारफ कराने पहले तुम, तो फिर इंशाल्लाह जरा ना कबूतर का भी शौक कराने। तो जो तुम तारफ करा दो दोस्तों का। अस्सलाम वालेकुम जी, काशी भाई ने, अस्सलाम वालेकुम जी, इस्लाम नगर तो, मानी भट्ट साहब ने, रशीद साहब ने, रशीद साहब ने लाहौर तो उस्ताद री, मोहम्मद नीफ साहब, साढ़े अब्दुल्ला भट्ट साहब, कमर भट्टी साहब जी, दोस्तों थोड़ा शौक कराइए। तुम जनाब शौक कराने अपने कबूतरों का। असल जी ना देखो, कबूतर होंगे ने तीन तरह, यानी कि कबूतर के काफ़ी किस्म ने, लेकिन तीन तरह के कबूतर जो सिलेक्ट करने हैं वो बहुत सुपर नस्ल बनाने वाला। एक होंगे डान वाला अच्छे बाद कद अच्छा भी कट देना कट्टन वाला भी, एक होंगे दरम्याना ऑप्शन होंगे, यानी कि तुम 50-50 दिल करता रख लो, दिल करता उड़ा लो, इस तरह का कबूतर होंगे। मैं पहले ऐसे ही दस रहा कि ताकि इलम च भी हो गया ठीक है। कबूतर बच्चे उड़ाने वाला अच्छा कबूतर है, तेरा टैडी बच्चा छत पर बड़ा अच्छा देखे मैं, दिखवाया भी जोड़े वास्ते नर जी, मादी बहुत शानदार नर ना ज्यादा अच्छा। कल का बच्चा तो उड़िया जी इस जोड़े का, कल का मैं सुबह 8 बजे खोलिया पहली दफा, तो बाहर के 3 भर बने ने, तो मैं इन छड़ लगा मैं चल खुडे उत्ते बह जाए, उन्हें पंजे नहीं लाए है। ए सुपर है जी, तो यह बच्चा इंज निकल गया सीधा, तो अज 10:15 बजे। हाँ जी हाँ जी, अख्त शो करा रहे हैं गोल्डन मादी, बहुत सुपर है। असल जी ना बेशक बच्चे उड़ रहे हैं, लेकिन 80% किरदार है, बहुत सुपर है। नस्ल बनाने लिए तुम मजीद अच्छा कोई मेले ना ला के ना ये अगो वा सकते हो, इन अगो चला सकते हो, डान भी हद तक ठीक कंबीनेशन इन्हें लग रहा है, लेकिन अगर तुम अगो मजीद लगाना चाहते हो ना, हाँ यह मादी का तुम ना अगो इस्तेमाल च लिया सकते हो, बहुत सुपर मादी है, बदन भी बड़ी अच्छी है, रोशनी घट है, लेकिन यदि अख रही शाइनिंग बहुत ज़्यादा है, गोल्डन मादी, लेकिन इस टाइम तुम्हें वाइट लग रही है, अख वाइट है नहीं, गुलाबी डोर है, काफ़ी ज़्यादा रोशनी की कमी की वजह से ना ज़्यादा वाइट लग रही है। नहीं कोई गल, कोई गल नहीं, बड़ा मजबूत कबूतर है, सही दस साल छोटा जे नर बहुत अच्छा है, दो तीन चीजा आ गई, देखो ना तीली जरा मोटी है, तीली भी मोटी है, फिर जिसम की थोड़ी ना फ्लैट हड्डी है, जिसम की रफ है, उडन छुडन की हद तक ठीक है, ठीक है, हाँ नर ज्यादा अच्छा है, नर तो वाकई अच्छा है, हाँ अच्छा है। असल जी ना शौक से कोशिश होती कि बेहतरी वाले मामला जाए, यह ना किस तरीके ना नहीं इधर आ लेने हैं, ये देखा ना दादी है ना, इधर हो गए ना कद्दू कभी जीरी मादी ठीक है, गिडान लो जी, ये मादी मेरी उड़ी है बहुत ज्यादा है वाली, हां जी ये अच्छी मादी दी अख जी ना, ए सुबह चमक भी तुसे दोबारा देखो, बड़ी चमक है जी अख दे, बड़ी मुलायम कबूतरी है, ए मेरी मादी उड़ी है सुबह 5 बजे ना उड़ाई है मादी ने, सो ते 2 बजे ना हार्ट पे गई सी,
उड़न सारे होंगे लेकिन जी कलास है अपनी लहरा कलास है नंबर वन कबूतर आया सुपर क्लास नर बनाने तो अगो कबूतर चला और 90% बच्चा नी दिखाया टैडी कबूतर ਇਹਦਾ ਬੱਚਾ ਵੀ ਅੱਗੇ ਨਾ ਅਸੀਂ ਛੱਤ ਤੇ ਦੇ ਰਹੇ ਸੀ ਤੇ ਉਹਦੇ ਮੈਂ ਤਿੰਨ ਪਰ ਕੱਟੇ ਨੇ ਮੇਰੀਆਂ ਨੂੰ ਜੋੜੇ ਪਾ ਲਓ ਬੱਚਾ ਹੀ ਮੈਨੂੰ ਸਮਝ ਆ ਗਈ ਮੈਂ ਕਿਹਾ ਬੱਚਾ ਰੱਖ ਦੋ ਦੋ ਕੜੀਆਂ ਤੁਸੀਂ ਪਾਈਆਂ ਔਰ ਸੁਪਰ ਇਹ ਵੀ ਬਾਡੀ ਲੱਗੀ ਯਕੀਨਨ ਇਹ ਰਹੀ ਤੇ ਸਾਦ ਰੱਖੀ ਕਿੱਦਾਂ ਹੋਲਾ ਤੇ ਆਖਰ ਫਿਰ ਦੂਜੀ ਵਾਰ ਕੋਈ ਵੇਖਿਆ ਤੇ ਉਹ ਕਰਨਾ ਉਹ ਜਿਹੜਾ ਨਾ ਉਹਦੇ ਬਾਅਦ ਸਾਦ ਰਾਣੇ ਕਿਹਾ ਭਾਈ ਉੱਥੇ ਬੱਚਾ ਵੇਖ ਕੇ ਆਏ ਨੇ ਇੱਥੇ ਆ ਕਬੂਤਰ ਵੀ ਸਿਆਣ ਦੇ ਉਹਦਾ ਬਾਬਾ ਵੀ ਸਿਆਣ ਹਾਂ ਇਹ ਤੇ ਗੱਲ ਹੈ ਦੇਖ ਲਓ ਬੜੀ ਗੱਲ ਹੈ ਤੁਸੀਂ ਦੱਸਿਆ ਤੇ ਨਹੀਂ ਨਾ ਹੈਗਾ ਮੈਂ ਨਾ ਕਿਸੇ ਨੇ ਬੜਾ ਅੱਛਾ ਉਹ ਕੁੰਜਾ ਵੇਖ ਕੇ ਆਏ ਨੇ ਬੱਚਾ ਗੁਜਰਾਤ ਤੇ बहुत चेंज करने मैं बच्चा जोड़िया सिर कोया वधाण आले ने इन्हां वधाओ ਇਹਨੂੰ ਵਾਪਸ ਲਾ ਕੇ ਤੇ ਕੋਈ 8-10 ਕੱਟੋ ਤੁਹਾਡੇ ਕੋਲ ਸਾਰੀ ਜ਼ਿੰਦਗੀ ਕਬੂਤਰ ਨਹੀਂ ਹੋਗੀ ਮੇਰਾ ਵੈਸੇ ਦਿਲ ਵਾ ਲੱਗੀ ਸੀ ਉਸ ਕਬੂਤਰ ਨੂੰ ਸਭ ਤੋਂ ਪਹਿਲੇ ਨਹੀਂ ਮਾਦੀ ਬਹਾਈ ਦਾ ਹਾਂਜੀ ਗੱਲ ਕਰ ਸੀ ਮੈਂ ਨੋਟ ਕਰ ਲਈ ਉਹ ਨਾ ਵੀ ਲਾ ਲਓ ਅੱਛਾ ਇਹ ਵੀ ਮਾਦੀ ਬੜੀ ਅੱਛੀ ਹੈ ਬਹੁਤ ਅੱਛੀ ਮਾਦੀ ਤੇਰੀ ਫਸਟ ਤੁਸੀਂ ਮਾਦੀ ਦਿਖਾਈ ਹੈ ਉਹ ਵੀ ਸੁਪਰ ਹੈ ਜਿਹੜਾ ਮਰਜ਼ੀ ਲਾ ਲਓ ਇਹਨਾਂ ਦੇ ਆਲਰੇਡੀ ਰਿਜ਼ਲਟ ਦੇਖਿਆ ਹਾਂਜੀ ਇਹ ਤਾਂ 4-6 ਉਹਨਾਂ ਕੱਢ ਲਓ 4-6 ਇਹਨਾਂ ਕੱਢ ਲਓ ਆਏ ਨਹੀਂ ਕਰ ਲੈਣੇ ਇਹਦੇ ਵਧਾਓ ਕਬੂਤਰ ਬੜਾ ਕੀਮਤੀ ਜੀ ਐਸੇ ਕਬੂਤਰ ਹੀ ਕੱਢਨੇ ਦਰੰਦ ਨੇ ਤੇ ਮਾਦੀ ਵੀ ਓਡੀ ਹੀ ਅੱਛੀ ਹੈ ਬੜੀ ਲਾਜਵਾਬ ਮਾਦੀ ਇਹਦੀ ਬੰਤਰ ਵੀ ਬੜੀ ਅੱਛੀ ਹੈ ਦਮ ਦਮ ਕੈਸੀ ਹੈ ਜੀ ਕੀ ਬਾਤ ਤੁਹਾਡੀ ਨਾ ਕੋਈ ਜਾਲੀ ਮੈਨੂੰ ਨਹੀਂ ਅੱਛੀ ਲੱਗਦੀ ਜਿਹੜੀ ਅਸੀਂ ਆਪਣੇ ਕੇਜ ਨੂੰ ਲਵਾਈ ਨਾ ਵਿੱਢ ਨੂੰ ਲਵਾਈ ਹੈ ਨਹੀਂ ਮੈਂ ਕੁੱਤਿਆਂ ਦੇ ਪਰ ਬੜੇ ਖਰਾਬ ਆ ਨਜ਼ਦੀਕ ਸੀ ਕੋਈ ਗੱਲ ਨਹੀਂ ਸਭ ਅਸੀਂ ਵੀ ਜਾਣਾ ਜਲਦੀ ਸੀ ਤੇ ਆ ਕਬੂਤਰ ਜੀ कबूतर आया ना हाथ बॉडी लाद ए चीज बहुत शानदार अच्छे लाए जे जो बंदा जजमेंट करन लग पैंदा ना चीजां दी कबूतर खुडे चाहे शौक कायम रहा खत्म नहीं हों अच्छी कबूतरी लेकिन डान वाली ठीक है ठीक है उड़न वाला जोड़ा उन्होंने जो पहले दो तीन चार पनींदे दिखाए जाए ना ਉਹਨਾਂ ਦੀ ਨਿਸਬਤ ਥੋੜਾ ਜਿਹਾ ਥੱਲੇ ਉਹਨਾਂ ਦਾ ਥੋੜਾ ਜਿਹਾ ਥੱਲੇ ਵੀ ਉਹਨਾਂ ਦਾ ਥੱਲੇ ਜੇ ਤਾਂ ਸਹੀ ਹੁੰਦੇ ਬਹੁਤ ਵਧੀਆ ਮਾਰਦੇ ਹੁਣ ਕੀ ਕਰੀਏ ਫਿਰ ਉੱਪਰ ਕੱਟ ਫੁੜ ਕੇ ਲਿਆਈ ਉਹ ਤੁਸੀਂ ਜਿਹੜਾ ਜੋਸਰਾ ਕਬੂਤਰ ਦਿਖਾਇਆ ਨਾ ਕਲਸੀਰਾ ਕਬੂਤਰ ਉਹਦੀ ਇੱਕ ਲਹਿਰ ਦੀ ਕਲਾਸ ਹੈ ਉਹ ਬਹੁਤ ਵੱਡਾ ਕਬੂਤਰ ਹੈ ਤੁਹਾਡੇ ਕੋਲ ਕੀਮਤੀ ਕਬੂਤਰ ਹੈਗਾ ਜੇ ਉਹਦੀ ਕਦਰ ਕਰਕੇ ਕੁਛ ਵਧਾ ਲਓ ਉਹਦੇ ਕੋਲ ਨਹੀਂ ਸਾਡੀ ਦੱਸ ਦਿੰਦੇ ਨਿਸ਼ਾਨ ਲਾ ਜਾਣੇ ਕਿ ਗੋਲੇ ਬਸ ਕੋਈ ਬਣਾ ਉਹ ਨਰ ਤੇ ਜਿਹੜੀ ਸਟਾਰਟ ਮਾਦੀ ਲਾਈ ਉਹ ਲਾ ਲਓ ਜਾਂ ਜਿਹੜੀ ਦੀ ਪੁਰਾਣੀ ਮਾਦੀ ਉਹ ਲਾ ਲਓ ਮੈਂ ਲਾ ਲੈਂਦਾ ਮੈਂ ਤੇ टेड़ी कबूतर खूबसूरत बड़ा अकलमंद भी बहुत है बहुत अकलमंद बहुत बच्चे सियाने हाँ जी बहुत अकलमंद है ए मादी दे नाल तो मगे बहा के पाउंदा
पर बेचारे थोड़े खराब हुए ने पर खराब हुए हां जो डब्बे च आ गए थोड़े जे होर हो गए ने जेट पुदी वजह तो नहीं ना साजी थोड़ा रोशनी नहीं है कोई नहीं चल रहा काम ये भी उड़न वाली ठीक है लेकिन कुछ कबूतर होते ना पता की चीज है कबूतर सारे ने कुछ कबूतर ने टच कर देने हां बिल्कुल आ बढ़िया कबूतर है तुम्हें क्या पसंद आया नहीं ਤੁਸੀਂ ਮਾਸ਼ਾਅੱਲਾ ਸਮਝ ਰਹੇ ਹੋ ਆਪ ਆਪਣੇ ਕਬੂਤਰਾਂ ਨੂੰ ਮੈਂ ਇਹਨਾਂ ਚ ਕਾਟੀ ਮਾਰਨੀ ਥੋੜੀ ਚੱਲੇ ਉਹ ਇਹ ਰਗੜਾ ਇਹਨਾਂ ਦੇ ਵਿੱਚ ਹਾਂਜੀ ਥੋੜਾ ਜਿਹਾ ਪਾਉਣਾ ਲੈ ਇਹ ਸੁਪਰ ਕਬੂਤਰ ਆਇਆ ਜੀ 10 ਤੇ ਜੁੜੇ ਹੁਣ ਮੈਂ ਜੇ ਮੈਂ ਕੀ ਹੋਣਾ ਨਹੀਂ ਇਹ ਜਿਸ ਤਰ੍ਹਾਂ ਦਾ ਇਹ ਕਬੂਤਰ ਹੈ ਨਾ ਇਸ ਲੈਵਲ ਦੇ ਇਹ ਮੈਂ ਇਸ ਲੈਵਲ ਦੇ ਕਬੂਤਰ ਬਣਾਣੇ ਜਾਂ ਜਿਸ ਤਰ੍ਹਾਂ ਉਹ ਕਬੂਤਰ ਪਹਿਲੇ ਕੀ ਆਇਆ ਦੋ ਤਿੰਨ ਮਾਦੀਆਂ ਗਈਆਂ ਇਸ ਲੈਵਲ ਦੇ ਕਬੂਤਰ ਬਹੁਤ ਸ਼ਾਨਦਾਰ ਕਬੂਤਰ ਹੈ ਇੱਕ ਰਾਸ ਹੈਗਾ ਟੈਡੀ ਕਸੂਰੀ ਕਲਾਸ ਹੈ ਕਿ ਮੈਂ ਮਾਦੀ ਦੇ ਨਾਲ ਦਊਂਗਾ ਬੜਾ ਅੱਛਾ ਕਬੂਤਰ ਹੈ ਕੁੰਦਾ ਵੀ ਇਹਦਾ ਅੱਛਾ कबूतर की क्लास होंगी जो सुपर क्लास कबूतर है ना जो बॉडी हथ जाती ना तो चासी लहर आती बंद क्यों बनिया क्या बात है मैं ये मादी मैं देखी है बहुत खूब मादी है अगे ये पुत्र भी मैं रखवा के आया है देखो ना जुड़ा पहले दर्जे का बदन है मादी का ए भी मथाज नहीं है ਉੱਥੇ ਵੀ ਸਹੀ ਲੱਗੀ ਸੀ ਹੁਣ ਵੀ ਠੀਕ ਹੈ ਯਾਨੀ ਇਹ ਜਿੱਥੇ ਵੀ ਲਾਓਗੇ ਕੰਮ ਕਰਨ ਵਾਲੀ ਹੈ ਤੀਸਰਾ ਕਬੂਤਰ ਲਾਇਆ ਤੇ ਤੀਸਰੇ ਕਬੂਤਰਾਂ ਦੇ ਇਹਦੇ ਬੱਚੇ ਚੰਗੇ ਨੇ ਹੈ ਹੀ ਅੱਛੀ ਹੈ ਕਿਉਂਕਿ ਖੁਦ ਬੜੀ ਅੱਛੀ ਹੈ ਨਾ ਨਾ ਵੀ ਅੱਛਾ ਲਾ ਰਿਹਾ ਹੈ ਦੇਖੋ ਨਾ ਇਹਦੀ ਦਮ ਬੜੀ ਅੱਛੀ ਹੈ ਫਿਰ ਇਹਦਾ ਪਰ ਵੀ ਬੜਾ ਅੱਛਾ ਹੈ ਇਹਦਾ ਗਿੱਲੇ ਹੋਏ ਨੇ ਪਰ ਇਹਦੇ ਨਾ ਥੋੜੇ ਜਿਹੇ ਖਰਾਬੀ ਡੱਬੇ ਦੇ ਦਿੱਤਾ ਜੀ ਡੱਬੇ ਦੀ ਵੇਦੋ ਸਹੀ ਨਹੀਂ ਨਜ਼ਰ ਆ ਰਹੇ ਅੱਖ ਵੀ ਬੜੀ ਸ਼ਾਨਦਾਰ ਹੈ ਅਸਲ ਚੀਜ਼ ਹੈਗੀ ਹੈ ਕਿ ਕਬੂਤਰ ਦੀ ਜਿਹੜੀ ਨਾ ਫੀਲਿੰਗ ਉਹਦੀ ਬੋਡੀ ਦੀ ਉਹ ਜਿਹਦੇ ਹੱਥ 'ਚ ਹੋਣਾ ਉਹ ਮਹਿਸੂਸ ਕਰ ਸਕਦਾ ਬਾਕੀ ਤੁਸੀਂ ਅੱਖ ਦੀ ਚਮਕ ਦੇਖ ਲਓ ਅੰਦਰ ਰੋਸ਼ਨੀ ਘੱਟ ਹੈ ਲੇਕਿਨ ਫਿਰ ਵੀ ਇਸ ਤਰ੍ਹਾਂ ਕੀ ਕਹਿੰਦੇ ਨੇ ਬਲਬ ਤਰ੍ਹਾਂ ਰੋਸ਼ਨ ਹੈ ਬਹੁਤ ਖੂਬ ਕਬੂਤਰੀ ਹੈ ਸ਼ਾਮ ਤੱਕ ਉੱਡਣ ਵਾਲੀ ਇਹ ਕਲਾਸ ਹੁੰਦੀ ਜੀ ਬਹੁਤ ਵਧੀਆ ਇੱਕ ਇਹ ਮਾਦੀ ਇੱਕ ਸਟਾਰ ਜੀ ਜਿਹੜੀ ਮਾਦੀ ਨੇ ਲਗਾਈ ਹੋਣ ਉਹ ਵੀ ਬਹੁਤ ਵੱਡੀ ਮਾਦੀ ਹੈ ਇੱਕ ਉਹ ਨਾਲ ਇਹ ਤਿੰਨ ਪਰਿੰਦੇ ਤੁਹਾਡੇ ਏ ਪਲੱਸ ਨੇ ਇਹ ਵੀ ਕਬੂਤਰ ਅੱਛਾ ਅੱਛਾ ਕਬੂਤਰ ਹੈ ਲੋ ਜੀ ਉਹ ਡੱਬਾ ਕਰੋ ਉਹ ਫੜ ਲਓ अच्छा कबूतर काफी उम्र है जी कबूतर की नहीं कबूतर पता की चीज है शुक्र है कबूतर मैं पता क्यों मानना जेन्युइन गल दसा दिल की नहीं हड्डी ठीक है जी हड्डी ठीक है कबूतर कवर कर जाएगा अपनी जगह बच्चे डान वाले ठीक ने दोनों के जो कद ने ना यानी साइज इन्होंने खराब ने वे साइज ने जोड़ा गलत लाया बस चेंज करके लो होर अच्छे बेहतरी अल चले जाएंगे मैं जो दो कबूतर डान वाले ना कभी भी ज्यादा वड्डी लंबी हाइट वाले कबूतर लंबे कद वाले कबूतर ने ना अच्छे उड़ते नहीं गर्मी देखोगे दरमियाने कैंडे वाले कबूतर ज्यादा अच्छे रहने ने जिड्डे दोनों की मर्जी का देखो ना पूरा नारा ना साइज है ए जोड़ा हुन मैं ला रहा हूं आपस डक के ला रहे हैं पहले ए कबूतर लग गया इस दिन ओ ना नाल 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 लाओ ओ लाओगे तो मजीद खराब भी लग जाएगा सी तो ज्यादा हाइट सी मैं दरमियान करके लगाया सी कैस मर्जी मैं ए लगाऊं ए लगी आती जोड़ा ए पुराना कबूतर जे कोई हां जी मुलायम मादी ला के शायद सियाना बड़ा बच्चे नहीं गवाएगा क्लास जी ना थले हर बंदे का अपना शौक है
ਕੈਡੀ ਕੂਤਾਂ ਦੀ ਵੈਸੇ ਅਟ੍ਰੈਕਸ਼ਨ ਜ਼ਿਆਦਾ ਆਮ ਕੂਤਾਂ ਨਾਲੋਂ। ਮੈਂ ਅਕਸਰ ਦੋਸਤਾਂ ਨੂੰ ਆਪਣੇ ਸ਼ਾਗਿਰਦਾਂ ਨੂੰ ਇਹ ਗੱਲ ਕਹਿੰਦਾ ਹੁੰਦਾ ਕਿ ਟੈਡੀਆਂ ਨੂੰ ਸੱਤ ਖੂਨ ਮਾਫ ਨਹੀਂ, ਕਿਉਂਕਿ ਇਹਨਾਂ ਦੀ ਅਟ੍ਰੈਕਸ਼ਨ ਬੜੀ। ਇਹਦੀ ਏਜ ਕਾਫੀ ਲੱਗਦੀ ਹੈ, ਕਬੂਤਰ ਅੱਛਾ ਉਹਦੇ ਨਾਲ, ਅੱਛਾ ਜੀ ਇਹ ਵੀ ਟੈਡੀ ਕਬੂਤਰ ਹੈ ਲੇਕਿਨ ਉਹਦੇ ਨਾਲ ਬਹੁਤ ਅੱਛਾ। ਇਹ ਕਬੂਤਰ ਦਾ ਬੱਚਾ ਨਿਕਲ ਗਿਆ ਖੁੱਡੇ ਚੋਂ, ਚਾਰ ਦਿਨਾਂ ਬਾਅਦ ਘਰ ਆਇਆ ਹਲੇ। ਜਿਹੜਾ ਅਸੀਂ ਪਹਿਲੇ ਟੈਡੀ ਦਿਖਾਇਆ ਨਾ ਉਹਦਾ, ਇਹਦਾ ਬਹੁਤ ਫਰਕ ਹੈ। ਹੈ ਵੀ ਏਜ ਵਾਲਾ, ਵੱਡੀ ਏਜ ਦਾ ਕਬੂਤਰ, ਲੇਕਿਨ ਇੱਕ ਫੀਲਿੰਗ ਹੁੰਦੀ ਹੈ ਉਹ ਅੱਛ ਫੜਿਆ ਨਾ, ਤੂੰ ਇਸ ਤਰ੍ਹਾਂ ਮਹਿਸੂਸ ਹੋ ਜਾਏ ਕੋਈ ਲੱਕੜ ਫੜ ਲਈ ਹੈ, ਫੜਿਆ ਨਰਮ ਲਾਈਨ, ਬਸ ਇਹ ਫਰਕ ਹੈ ਦੋਨਾਂ 'ਚ। ਇਹਨੇ ਠੰਡੇ ਦੇ ਬੱਚੇ ਡਾਇਆ ਨਹੀਂ ਤਾਂ ਠੀਕ ਹੈ, ਨਹੀਂ ਮਿੱਸਾ ਫੜਨੀ ਇਹਦੇ 'ਚ ਹੈਗਾ, ਇਹਦੀ ਪਿੱਛੇ ਫਿਰੋਜ਼ਪੁਰੀ ਹੈ, ਇਹਦੀ ਫਿਰੋਜ਼ਪੁਰੀ ਹੈ, ਇਹ ਵੀ ਮਾਦੀ ਜੀ, ਇਹ ਮਾਦੀ ਲਾਈ ਜਾਂਦਾ, ਇਹ ਚੇਂਜ ਕਰ ਲਓ ਨਾ ਤੁਸੀਂ, ਇਹ ਆਮ ਡਾਂਡੂ ਨਾਲ ਦੀ ਮਾਦੀ ਕਬੂਤਰ ਜ਼ਿਆਦਾ ਅੱਛਾ। ਬਹੁਤ ਅੱਛਾ ਕਬੂਤਰ ਹੈ, ਬਹੁਤ ਕਲਾਸੀਕਲ ਬੱਚੇ ਦੀ ਨਿਕਲਦੇ ਹੈ, ਸ਼ਾਨਦਾਰ ਕਬੂਤਰ। ਤੁਹਾਡੇ ਕਬੂਤਰਾਂ ਦੇ ਪਰ ਕਿਉਂ ਇੰਨੇ ਖਰਾਬ ਹੋਏ ਨੇ? ਪੱਠੀ ਛਾਤੇ ਤੁਹਾਡੇ ਕਬੂਤਰਾਂ ਚ ਰਖਵਾਈ ਜੋੜਨੇ ਵਾਸਤੇ ਸ਼ਾਇਦ ਇਹਦੀ ਧੀ ਹੋਵੇ, ਇੱਕ ਬੜੀ ਸ਼ਾਨਦਾਰ ਆਈ, ਉਹ ਮੈਂ ਕਿਹਾ ਜੋੜਨੇ ਚ ਰੱਖ ਲਓ, ਹਾਂਜੀ ਉਹ ਇਹਦੀ ਧੀ ਹੈ, ਬੜਾ ਅੱਛਾ ਕਬੂਤਰ ਹੈ, ਸ਼ਾਨਦਾਰ ਕਬੂਤਰ, ਉਹ ਇਕੱਲਾ ਵੀ ਬਾਦਸ਼ਾਹ। ਅੱਛਾ ਦੋਵੇਂ ਇਹਦੀਆਂ, ਦੋਨੋਂ ਅੱਛੀਆਂ ਪੁੱਠੀਆਂ, ਇਹ ਮਾਦੀ ਨਾਲ ਲਾਈ, ਮਾਦੀ ਵੀ ਅੱਛੀ ਲਾਈ ਹੈ, ਇਹ ਜੋੜਾ ਤੁਹਾਡਾ ਬਹੁਤ ਅੱਛਾ ਲੱਗਾ, ਜੋੜਾ ਲੱਗਾ ਸਮਝ ਆਇਆ ਕਬੂਤਰਾਂ ਦੀ ਕਾਫੀ ਬਿਹਤਰੀ ਹੈ। ਦੇਖੋ ਜਿਹੜਾ ਤੁਹਾਡਾ ਨੰਬਰ 1 ਕਬੂਤਰ ਆਇਆ ਨੇ, ਦੋ ਤਿੰਨ ਤੁਸੀਂ ਆਪ ਕਹਿ ਦਿੱਤਾ ਤੇ ਸਮਝ ਦੀ ਗੱਲ ਨਹੀਂ, ਥੋੜੇ ਕਬੂਤਰਾਂ ਚੋਂ ਮਸਾ ਦੇ ਅੱਛੇ ਕਬੂਤਰ ਜ਼ਿਆਦਾ ਨੇ ਤੁਹਾਡੇ, ਸਾਰੇ ਕਬੂਤਰ ਥੋੜੇ ਨੇ ਕਰਕੇ ਜ਼ਿਆਦਾ, ਕਬੂਤਰ ਫਿਰ ਇੱਕ ਦਫਾ ਦੁਬਾਰਾ ਦਿਖਾਣਾ ਜਿਹੜਾ, ਨਹੀਂ ਸਭ ਤੋਂ ਜ਼ਿਆਦਾ ਪਸੰਦ ਆਇਆ, ਜਿਹਦਾ ਬੱਚਾ ਵੀ ਮੈਂ ਕਿਹਾ ਜੋੜੇ ਪਾ ਲਓ, ਹਾਂਜੀ ਇਹ ਨੰਬਰ 1 ਕਬੂਤਰ ਤੁਹਾਡਾ, ਨੰਬਰ 1 ਕਬੂਤਰ ਇਸ ਕਲਾਸ ਦੇ ਪਰਿੰਦੇ ਜੀ ਘੱਟ ਨਜ਼ਰ ਆਉਂਦੇ, ਬਦਨ ਵੀ ਲਹਿਰਾ ਲੱਗਾ ਹੋਇਆ ਤੇ ਇਹਦੀ ਹੱਥ ਦੇ ਵਿੱਚ ਇਹਦੀ ਫੀਲਿੰਗ ਹੀ ਲਹਿਰਾ ਇਸ ਕਬੂਤਰ 'ਚ, ਯਾਨੀ ਬੜੇ ਬੜੇ ਪਰਿੰਦੇ ਦੇਖੇ ਜਾਂਦੇ ਆ, ਐਸਾ ਕਬੂਤਰ ਹੈ ਨਾ ਭੁੱਲਣ ਵਾਲਾ, ਮੈਂ ਬੜੇ ਲੱਖਾਂ ਪਰਿੰਦੇ ਦੇਖੇ ਨੇ ਲੇਕਿਨ ਦੇਖਿਆ ਰਾਤ ਨੂੰ ਭੁੱਲ ਜਾਂਦੇ ਨੇ, ਇਹ ਕਬੂਤਰ ਐਸਾ ਹੈਗਾ ਕਿ ਮੈਨੂੰ ਤੁਸੀਂ 5 ਸਾਲ ਬਾਅਦ ਹੀ ਪੁੱਛੋਗੇ ਨਾ ਮੇਰੇ ਜੇਨ 'ਚ ਹੋਏਗਾ, ਇਹਦੇ 'ਚ ਫੀਲਿੰਗ ਹੈਗੀ, ਕਿਉਂਕਿ ਬਾਡੀ ਲਹਿਰਾ ਲੱਗੀ, ਘੱਟ ਪਰਿੰਦਿਆਂ ਦੀ ਚੀਜ਼ ਆਉਂਦੀ ਹੈ, ਇਹਦੀ ਬਾਡੀ ਐਸੀ ਜਿਸ ਤਰ੍ਹਾਂ ਇਹਨੇ ਸੁਬਹ ਬਾਜ਼ੀ ਤੋੜਨਾ, ਤਿਆਰ ਹੈ, ਦੋਸਤ ਦੇਖ ਰਹੇ ਹੋਣਗੇ ਮੇਰੇ ਹੱਥ 'ਚ ਵੀ, ਹਾਂਜੀ ਚੰਗੇ ਦੀ ਕਲਾਸ ਹੈ ਜੀ, ਯਾਨੀ ਨੰਬਰ 1 ਪਰਿੰਦਾ ਹੈ, ਇਹ ਸੋਚੇ ਨਹੀਂ ਹੁੰਦੇ, ਇੰਨੇ ਕੀ ਚੰਗੇ ਹੁੰਦੇ ਨੇ, ਠੀਕ ਅੱਛਾ ਇਹਦਾ ਪੁੱਤਰ ਵੀ ਬੜਾ ਅੱਛਾ ਨਿਕਲਿਆ, ਤੁਸੀਂ ਇਹਨਾਂ ਦਾ ਮਾਦੀ ਉਹਨਾਂ ਦੋਨਾਂ 'ਚ ਖਲਾਈਆਂ ਪੁਰਾਣੀਆਂ, ਇਹ ਮਾਦੀ ਦਿਖਾਈ ਸੀ, ਇਹ ਲਾ ਦਿਓਗੇ ਤਾਂ ਜ਼ਿਆਦਾ ਅੱਛੇ ਬਣ ਜਾਣਗੇ, ਪੁਰਾਣੀ ਵੀ ਬੜੀ ਅੱਛੀ ਹੈ, ਇਹ ਵੀ ਬੜੀ ਅੱਛੀ, ਦੋਨੋਂ ਮਾਦੀਆਂ ਟਾਪ ਦੀਆਂ, ਇਹ ਬੜੀ ਸੁਪਰ ਹਿੱਟ ਮਾਦੀ ਹੈ, ਅਗਰ ਇਹ ਲਾ ਦਿੰਦੇ ਕਲਰ ਬਾਈ ਅੱਛੇ ਬਣ ਜਾਣਗੇ, ਹਾਂ ਕਲਰ ਬੜਾ ਅੱਛਾ ਬਣਦਾ, ਕਿਹੜੀ ਮਾਦੀ ਲਾਈ ਜੋ ਸੰਦਰ ਨਾਲ, ਇਹਨਾਂ ਦੋਨਾਂ 'ਚ ਇੱਕ ਲਾ ਲੈਣ, ਇਹ ਜੋੜਾ ਬਣਿਆ ਨਾ, ਇਹ ਲੱਗੀ ਸੀ, ਪੁੱਤਰ ਬੜਾ ਅੱਛਾ ਹੈ, ਇਹ ਗੋ ਬੜੀ ਅੱਛੀ ਮਾਦੀ ਹੈ ਵੀ, ਦੋਨੋਂ ਅੱਛੀਆਂ ਨੇ, 4-6 ਬੱਚੇ ਇਹਨਾਂ ਲਈ, ਤਾਂ 4-6 ਨੇ ਉਹਦੇ ਵਧਾ ਲਓ, ਤੁਹਾਡੇ ਕੋਲ ਇਹ ਤੇ ਬੱਚੇ ਭੇਜੇ ਨੇ, ਜੋੜਾ ਕਰਿਓ ਉਧਰ ਕਮਰ ਪੱਟੀ ਤੇ, ਜੋੜਾ ਇਕੱਠਾ ਕਰਿਓ ਜਰਾ, ਇਹ ਤੁਹਾਡੇ ਗੋਲਡਨ ਅੱਛੇ ਬਣ ਜਾਣਗੇ, ਕਲਰ ਵਾਈਜ਼ ਅੱਛੇ ਹੋ ਜਾਣਗੇ, ਠੀਕ ਹੈ, ਇਹ ਜੋੜਾ ਇਕੱਠਾ ਬਣ ਸਕਦਾ, ਹਾਂਜੀ ਇਹ ਜੋੜਾ ਲੋ ਜੀ ਭਾਈ ਜੀ, ਇਹ ਜੋੜਾ ਸਾਹਿਬ ਨੇ ਰੱਖਿਆ ਤੇ ਕਲਰ ਵਾਈਜ਼ ਬਹੁਤ ਅੱਛਾ ਹੈ, ਤੇ ਮੈਂ ਪਹਿਚਾਨ ਲਾਂਦਾ ਵੀ ਇਹ ਕਬੂਤਰ, ਨਹੀਂ 5 ਸਾਲ ਕੀ ਭੁੱਲੇਗਾ, ਨਹੀਂ 5 ਸਾਲ ਬਾਅਦ ਵੀ ਯਾਦ ਹੋਏਗਾ, 5 ਸਾਲ ਯਾਦ, ਕਿਉਂ ਕਬੂਤਰ ਦੇਖਿਆ ਸੀ, ਕਿਸਾ ਦੇਖ ਨੂੰ ਲੱਗਿਆ ਅੱਛਾ ਕਬੂਤਰ ਹੈ, ਯਾਨੀ ਅੱਛੇ ਕਬੂਤਰ ਦੀ ਨਾ ਇੱਕ ਆਪਣਾ ਹੁੰਦਾ, ਇਹਦੇ ਤੁਸੀਂ ਬਾਡੀ ਫੜ ਕੇ ਦੇਖ ਲਓ, ਕਿਸੇ ਇੰਨੇ ਕਬੂਤਰ ਦੇਖਦੇ ਰਲਦੀ ਕਿਸੇ ਨਾਲ ਨਹੀਂ, ਮਜ਼ਾ ਸੁਬਹ ਦੇ ਕਾਫੀ ਕਬੂਤਰ ਮੈਂ ਦੇਖੇ ਨੇ, ਇਹ ਇੱਕ ਅਨੋਖਾ ਕਬੂਤਰ ਹੀ ਅੱਛਾ ਹੈ, ਇਸ ਤਾਜੀ ਕੋਲ ਗੋਲਡਨ ਹੀ ਪਸੰਦ ਆਈ, ਹਾਂਜੀ
सलाम कर वालेकुम सलाम। अज गुजरात में आया सी ते दोस्तां नूं थोड़ा बहुत शौक भी कराया, छाते टाइम नहीं मिल सकिया, काफी असीं मसरूफ रहे आ। तो दोस्तों का बहुत शुक्रिया जी। अस्सलाम वालेकुम, अल्लाह हाफिज़।